गुड आफ्टरनून स्टूडेंट्स, आई होप थोड़ी पी एस टैट सी टैट की तैयारी बहुत ही चलती पी होएगी। अज मैं हाई एम्स अकैडमी के टैलीग्राम ग्रुप के वोटिंग करवाई सी, जिदे सब तो वध वोट मिली पैराग्राफ वाले टॉपिक नू लैके। तो इहदा मतलब ये बिल्कुल नहीं है कि आप बाकी टॉपिक नहीं करांगे। सब तो वध वोट किनू मिलती है वह टॉपिक पहला होगा, बाकी उस तो बाद होंगे। तो जे तुसीं हजे तक साडा टैलीग्राम ग्रुप जिहड़ा ज्वाइन नहीं किया उहनू जाके कर सकते हो, तुहानू डिस्क्रिप्शन दे विच लिंक मिल जूगा, इन्हों जाके ज्वाइन कर लियो। थोड़ा काफ़ी सारा कंटेंट जो उस भी देखने को मिल जूगा स्टडी रिलेटेड। तो आप शुरू करते हैं जी, हाउ टू सॉल्व इंग्लिश पैसेज इन सी टैट पी एस टैट। तो हूँ इस टॉपिक शुरू करने तो पहला मैं थोड़ा छोटी गल्ल डिस्कस करना चाहना। तो हरेक स्टूडेंट की इंग्लिश को लेकर थिंकिंग वक्र वक्री होंगी है, पर मैं थोड़ा एक मिक्सचर कर देना चाहना, भावें तुम पंजाबी बैकग्राउंड तो हो भावें इंग्लिश बैकग्राउंड तो। पैसेज के इंग्लिश पैसेज के मैटर इन्ना नहीं करता कि तुम कि बैकग्राउंड तो हो, सिर्फ जिहड़ी गल मैटर करती है वह मैटर करती है भी तुसी मेहनत किन्नी की है इस एग्जाम को लैके। उहदे नाल काफ़ी सारे फैक्टर होर भी काफ़ी जुड़ जाते हैं। फॉर एग्जाम्पल, हुण जिहड़ी क्लास दे विच तुसी बैठे हो, जे मान लो उत्थे रौला ही पई गया, थोड़े तो पढ़न का फोकस ही नहीं होया पैसेज नूं, तुसी किस तरीके नाल पैसेज कर लोगे। जे जिस रूम दे विच तुसी बैठे हो उस रूम दे विच क्लॉक जे मान लो हैगा, तो यह भी आपदे आप दे विच बहुत वड्डी खुशकिस्मती वाली गल हुंदी अज कल, क्योंकि जिथे पेपर लिया जाता उत्थे तां कई वारी रूम के अपने को क्लॉक हुंदा ही नहीं। खास करके पी एस टैट की गल कर रहा मैं, सी टैट के तो चलो आए भी साइड से टाइमर लगे हों, आप उस नाल दा एस्टीमेट लगा सकते हैं क्योंकि ऑनलाइन एग्जाम हों, पर पी एस टैट के इदां दी चीज़ नहीं होंगी। जे तो तुसी अंदर वॉच लैके जान दी थोनू आपकी तो वक्री गल आ, नहीं तो कई बार एग्जाम के अपन टाइम का पता नहीं लगता। तो पैसेज पढ़न लई यह चीज़ बहुत मैटर करती है भी किहो जिहा टाइम आपां उहनू दिंदे पए आ, कि आपां स्टार्टिंग च ही पैसेज अटैम्प्ट करी जांदे आ, कि आपां पहलां बाकी सबजैक्ट करके उस तों बाद इंग्लिश वाले टॉपिक के उत्ते पहुंचे आ। तो यह सब काफ़ी गल्लां जिहड़ियां ने मैटर करदियां ने, पर इन्हां बारे डिस्कशन मैं एंड दे विच करूँगा। पर सब तो पहले आप शुरू करते हैं पैसेज नूं। मैनूं नहीं पता भी तुहानूं यह वीडियो दे विच आ लाइनां दिख रही होणगियां कि नहीं। मेरी एक रिक्वेस्ट यह है भी इस वीडियो की रेजोल्यूशन थोड़ा जिहा वधा लिओ, क्वालिटी नूं वधा लिओ तुसीं आपदी, कि तुहानूं आह सारे अक्षर ईजली दिख सकन, क्योंकि इको फ्रेम दे विच सारे कुछ लैके आना थोड़ा जिहा औखा सीगा। तो मैं इहनूं थोड़ा जिहा छोटा किया, बाकी थोड़ा जिहा आपां जूम करके पढ़ लाँगे, आई होप तुहानूं नज़र आ रहा होगा। हुण पैसेज पढ़ने वेले आपां जिहड़ियां गल्लां ध्यान च रखनियां ने वो इह ने भी, आपां कल्ली कल्ली लाइन नूं पहलां पढ़न नहीं लग जाना। कई बच्चे गलती ये करते पैसेज देखते सारे लग जाते पढ़न नूं, ते कई बच्चे कोई इहो जिहे हुंदे जिन्हां नूं पैसेज पढ़ने वेले पढ़न तां लग जाते हैं पर ध्यान होर पासे जाण लग जाता। आई डोंट नो किन्ने स्टूडेंट वाले चीज़ होंगी हो, पर जिस हिसाब स्टूडेंट दसते हैं मैनू, मैं उस हिसाब से तुहानूं दस रहा। कई बार की हुंदा पैसेज पढ़न के दौरान आप जो चार पाँच लाइना पढ़ जाते हैं फिर पता नहीं लगता पहली लाइन कि पढ़ी सी। जो तो यहोजा कुछ हों, मैं कमेंट सैक्शन में दस्यो कि थोड़े भी यहोजा कुछ हों। तो इस करके कैंडीडेट्स की जो टाइम वेस्ट काफ़ी हो जाता, वो पहले चार पाँच लाइना पढ़ता, जो छेवीं लाइन से पहुँचता वो पहली लाइन फिर भूल जाता भी की वो योजी दिक्कत थोड़ा ना आए। तो इसलिए मैं थोड़ा पहले रैकमेंड करना भी तुम पैसेज न सीधा सारा रीड ना कर बैठ जाओ देखते सार, पहला उदो की करो मोटा मोटा ओवरव्यू ले लो भी गल किस बारे हो रही है। सिर्फ की करना आप पहला मोटा मोटा ओवरव्यू लेना वह, जिन्हों आप साइको की लैंग्वेज स्कीमिंग बोलते हैं, स्कीमिंग हम उपरों उपरों निगाह मार लेनी। बस थोड़ा मसा ही कह लो 15-20 सेकंड लगनगे एक बार निगाह मारते पता लग जाओ भी गल किस बारे हो रही है। फिर उस तो बाद जी सब तो पहली चीज़ तुम्हें करनी है वह करने क्वेश्चन आंसर से निगाह मारनी है, जिहड़े क्वेश्चन पूछे गए हैं। जिमें अच मैं अड्डे क्वेश्चन दिते हुए हैं हरेक नाल पैराग्राफ दिता, पर पेपर से तो चलो क्वेश्चन इकट्ठे पे होंगे ने, तो पहले तुम्हें क्वेश्चन से निगाह मारनी है भी क्वेश्चन किस किस बारे पूछा हुआ, तो फिर वो जे ने आपां ऑप्शनस भी निगाह मार लाँगे। तो एक होर चीज़ है भी यह जी गल मैं कह रहा हरेक स्टूडेंट लिए नहीं हैगी, क्योंकि स्टूडेंट कई तरह के होंगे, कईयों तो इंग्लिश के कोई दिक्कत ही नहीं होगी, कईयों तो हरेक लाइन टू लाइन गल जी याद भी रह रही होगी, समझ भी आ रही होगी। पर यह मैं एक ओवरऑल हरेक स्टूडेंट को सोच के ये गल कह रहा भी जिन्हों इंग्लिश के थोड़ी जी दिक्कत आती है, तो मैं यही उम्मीद करता भी उही स्टूडेंट यीडियो देख रहे होंगे जिन्होंने पैराग्राफ पढ़ने दिक्कत आती है। तो तुम्हें सब तो पहली काम जरा करना वो ये करना भी पहले तो मोटा मोटा ओवरव्यू ले लेना, जिन्होंने थोड़ा माइंडसैट हो जूगा भी गल हो किस बारे रही है। जिहड़े क्वेश्चन ने उन्होंने आप कल कल क्वेश्चन निगाह मार लेनी है, कल कल क्वेश्चन के नाल नाल जिहड़े ने उहदे ऑप्शनस वह भी देख लैने ने। आपां हुण क्वेश्चन भी अड्ड वैरायटी दे हुंदे ने, कई बार क्वेश्चन दे विच कोई डाटा इदां दा हुंदा जिहदे विच गल जिवें ईसवियां दी कीती वी हुंदी आ, अड्ड ईसवियां जां नंबरिंग दी गल कीती वी हुंदी आ। वैसे तां इहदे विच तां सिर्फ एक थां ते नंबरिंग आई आ, वो आपां अग्गे देखांगे जिवें 200 डेली केसिज लिखे हुए ने। तो कई इहो जिहे क्वेश्चन हुंदे ने तां सीधा ही लभ जांदे ने, तां सीधा ही आपां नूं दिख जांदे ने, तां वह भी आपां ध्यान च रखांगे। फिलहाल जे इस क्वेश्चन की गल करां मैं,
ਪਹਿਲਾਂ ਤੁਸੀਂ ਪੈਰਾ ਦੇਖ ਲਓ ਇਸ ਕੁਐਸਚਨ ਦੇ ਅਕੋਰਡਿੰਗ ਪੁੱਛਿਆ ਗਿਆ ਉਹਨੇ ਦ ਰਾਈਟਰਸ ਫੈਂਟੈਸੀ ਵਾਜ ਟੂ ਹੈਵ ਅ ਰੀਯੂਨੀਅਨ ਵਿਦ ਹਰ ਫਰੈਂਡਸ ਰਾਈਟਰ ਦੀ ਜਿਹੜੀ ਫੈਂਟੈਸੀ ਸੀ ਉਹ ਕੀ ਸੀਗੀ ਵੀ ਆਪਦੇ ਫਰੈਂਡ ਨਾਲ ਰੀਯੂਨਾਈਟ ਹੋਣ ਦੀ ਮਤਲਬ ਕਿਤੇ ਨਾ ਕਿਤੇ ਵਿਛੜਿਆ ਹੋਊਗਾ ਪਹਿਲਾਂ ਉਹ ਤਾਂ ਹੀ ਰੀਯੂਨਾਈਟ ਦੀ ਗੱਲ ਹੋ ਰਹੀ ਆ ਫਿਰ ਕਿੱਥੇ ਰੀਯੂਨਾਈਟ ਹੋਣ ਦੀ ਗੱਲ ਹੋ ਰਹੀ ਆ ਓਵਰ ਅ ਕੱਪ ਆਫ ਕੌਫੀ ਟੂ ਵਾਚ ਅ ਮੂਵੀ ਜਸਟ ਗੋਸਿਪ ਟੂ ਸੈਲੀਬ੍ਰੇਟ ਦ ਇਮਿਊਨਿਟੀ ਪਹਿਲਾਂ ਜਸਟ ਆਪਾਂ ਇਹ ਪੈਰਾ ਪੜ੍ਹਾਂਗੇ ਉੱਪਰ ਉੱਪਰੋਂ ਵੀ ਕਿੱਥੇ ਆਪਾਂ ਨੂੰ ਆਪਸ਼ਨਾਂ ਦੇ ਵਿੱਚੋਂ ਕੋਈ ਚੀਜ਼ ਨਜ਼ਰ ਆ ਰਹੀ ਆ ਕਿ ਨਹੀਂ ਹੁਣ ਜੇ ਤੁਸੀਂ ਉੱਪਰ ਉੱਪਰ ਵੀ ਦੇਖਣਾ ਸ਼ੁਰੂ ਕਰੋਗੇ ਲਾਈਨ ਟੂ ਲਾਈਨ ਤਾਂ ਤੁਹਾਨੂੰ ਸਿੱਧਾ ਸਿੱਧਾ ਦੇਖਣ ਨੂੰ ਮਿਲ ਜੂਗਾ ਇੱਥੇ ਫਾਈਨਲੀ ਮੈਟ ਫੋਰ ਕੱਪ ਆਫ ਕੌਫੀ ਆਹ ਦੇਖੋ ਆਹ ਲਾਈਨ ਦੇ ਵਿੱਚ ਆਪਾਂ ਨੂੰ ਸਿੱਧਾ ਲਿਖਿਆ ਹੋਇਆ ਮਿਲ ਗਿਆ ਤਾਂ ਇੱਥੇ ਆਪਸ਼ਨ ਜਿਹੜੀ 1 ਆ ਉਹ ਕੀ ਹੋ ਜੂਗੀ ਕਰੈਕਟ ਹੋ ਜੂਗੀ ਤਾਂ ਦੇਖੋ ਕਿੰਨਾ ਕੁ ਟਾਈਮ ਲੱਗਿਆ ਹੁਣ ਆਪਾਂ ਨੂੰ ਲੱਭਣ 'ਚ ਆਂਸਰ ਨੂੰ ਸਿੱਧਾ ਲੱਭ ਗਿਆ ਮੈਂ ਇੱਕ ਕੇਸ ਇਹੋ ਜਿਹਾ ਮੰਨਦਾ ਪਿਆ ਵੀ ਹੋ ਸਕਦਾ ਬੱਚਿਆਂ ਵਾਸਤੇ ਸਕਿੱਪ ਕਰ ਦੇ ਇੱਥੇ ਤਾਂ ਤੁਸੀਂ ਕਰਨਾ ਇੱਕ ਵਾਰੀ ਕੁਐਸਚਨ ਛੱਡ ਦੇਣਾ ਹੋ ਸਕਦਾ ਕੁਐਸਚਨ ਡੀਪ ਪੁੱਛਿਆ ਵਿਆ ਹੋਵੇ ਤਾਂ ਉਸ ਕੇਸ 'ਚ ਉਹਨੂੰ ਇੱਕ ਵਾਰੀ ਛੱਡ ਦੇਣਾ ਨੈਕਸਟ ਕੁਐਸਚਨ 'ਤੇ ਅਟੈਂਪਟ ਕਰਨ ਲੱਗ ਜਾਣਾ ਆਪਾਂ ਤਾਂ ਜਿਵੇਂ ਹੁਣ ਇਹ ਤਾਂ ਸਿੱਧਾ ਲੱਭ ਗਿਆ ਆਪਾਂ ਨੂੰ ਤਾਂ ਇਹਨੂੰ ਅਟੈਂਪਟ ਕਰੋ ਅਤੇ ਸਿੱਧਾ ਅੱਗੇ ਚੱਲੋ ਕਿਉਂਕਿ ਇੱਕ ਗੱਲ ਸੋਚ ਕੇ ਦੇਖੋ ਉੱਥੇ ਤੁਸੀਂ ਕਿਸੇ ਨੂੰ ਪਰੂਫ ਥੋੜ੍ਹੀ ਕਰਨਾ ਵੀ ਤੁਹਾਨੂੰ ਇੰਗਲਿਸ਼ ਕਿੰਨੀ ਕੁ ਆਉਂਦੀ ਆ ਕਿੰਨੀ ਕੁ ਨਹੀਂ ਮੈਂ ਇਕੱਲੀ ਇਕੱਲੀ ਮੀਨਿੰਗ ਨੂੰ ਡੀਕੋਡ ਕਰਾਂ ਕਿ ਨਾ ਕਰਾਂ ਤੁਸੀਂ ਤਾਂ ਬਸ ਆਂਸਰ ਟਿਕ ਕਰਨਾ ਅਤੇ ਆਪਦਾ ਟਾਈਮ ਬਚਾਉਣਾ ਉੱਥੇ ਬਸ ਸਿੱਧੀ ਜੀ ਗੱਲ ਆ ਆਂਸਰ ਲੱਭੋ ਟਿਕ ਕਰੋ ਅਤੇ ਟਾਈਮ ਬਚਾਓ ਆਪਦਾ ਜਿੰਨਾ ਹੋ ਸਕੇ ਕਈ ਸਟੂਡੈਂਟ ਕੀ ਕਰਦੇ ਨੇ ਇਹਨੂੰ ਵਾਰ ਵਾਰ ਪੜ੍ਹਨ ਦੇ ਚੱਕਰ 'ਚ 15-20 ਵਾਰੀ ਪੜ੍ਹ ਜਾਂਦੇ ਨੇ ਇੱਕ ਪੈਰਾਗ੍ਰਾਫ ਨੂੰ ਫਿਰ ਵੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕਰਨਾ ਕੀ ਸੀਗਾ ਤਾਂ ਉਹ ਚੀਜ਼ ਤੋਂ ਬਚਣਾ ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਹੀ ਜਾਂਦਾ ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਦੇ ਉੱਤੇ ਨੈਕਸਟ ਕੁਐਸਚਨ ਦੇ ਵਿੱਚ ਗੱਲ ਹੋ ਰਹੀ ਆ ਵਟ ਹੈਪਨ ਆਫਟਰ ਬੀਂਗ ਡਬਲ ਜੈਬਡ ਹੁਣ ਇੱਥੇ ਕਈ ਸਟੂਡੈਂਟ ਇਹ ਵੀ ਹੋਣਗੇ ਜਿਹਨੂੰ ਡਬਲ ਜੈਬਡ ਦਾ ਮਤਲਬ ਪਤਾ ਨਹੀਂ ਹੋਊਗਾ ਅਤੇ ਆਪਾਂ ਨੂੰ ਇਸ ਤਰ੍ਹਾਂ ਮਤਲਬ ਨਾਲ ਕੋਈ ਲੈਣਾ ਦੇਣਾ ਨਹੀਂ ਜੇ ਆਪਾਂ ਨੂੰ ਸਿੱਧਾ ਹੀ ਆਂਸਰ ਲੱਭ ਰਿਹਾ ਤਾਂ ਇੱਥੇ ਆਪਾਂ ਕੋਈ ਗ੍ਰੈਮਰ ਦਾ ਕੁਐਸਚਨ ਨਹੀਂ ਕਰੀ ਜਾਂਦੇ ਵੀ ਇਹ ਦੱਸਣਾ ਆਪਾਂ ਇਹਦਾ ਮੀਨਿੰਗ ਕੀ ਆ ਓਪੋਜਿਟ ਕੀ ਆ ਉੱਥੇ ਇਹ ਗੱਲ ਆਉਂਦੀ ਆ ਫਿਲਹਾਲ ਤਾਂ ਇਹ ਆਪਸ਼ਨਾਂ ਦੇਖਾਂਗੇ ਆਪਾਂ ਪਹਿਲੀ ਨਿਗਾਹ ਹੀ ਆਪਣੀ ਆਪਸ਼ਨਾਂ 'ਤੇ ਹੋਣੀ ਚਾਹੀਦੀ ਆ ਵਟ ਹੈਪਨ ਆਫਟਰ ਬੀਂਗ ਡਬਲ ਜੈਬਡ ਡਬਲ ਜੈਬਡ ਤੋਂ ਬਾਅਦ ਹੋਇਆ ਕੀ ਸ਼ੋਰ ਸਵੈਲਿੰਗ ਦਾ ਜੈਬਸਾਈਟ ਹਾਈ ਫੀਵਰ ਫੋਰ ਅ ਵੀਕ ਵਨ ਵੇਟਸ ਫੋਰ ਦੀ ਵੇਟਿੰਗ ਪੀਰੀਅਡ ਟੂ ਬੀ ਓਵਰ ਕੰਟੀਨਿਊਅਲ ਹੈਡਐਕ ਫੋਰ ਅਬਾਊਟ 48 ਆਵਰਸ ਹੁਣ ਇੱਥੇ ਤੁਸੀਂ ਪਹਿਲਾਂ ਜਿਵੇਂ ਪਹਿਰਾ ਪੜ੍ਹਿਆ ਸੀ ਤਾਂ ਉਹਦੇ 'ਚ ਤੁਹਾਨੂੰ ਆਹ ਲੱਭਿਆ ਹੋਊਗਾ ਡਬਲ ਜੈਬਡ ਡਬਲ ਜੈਬਡ ਦੇ ਅੱਗੇ ਪਿੱਛੇ ਲੱਭਾਂਗੇ ਆਪਾਂ ਵੀ ਕੁਛ ਗੱਲ ਹੋ ਰਹੀ ਆ ਕਿ ਨਹੀਂ ਤਾਂ ਨਾਲ ਹੀ ਆਪਾਂ ਨੂੰ ਦੇਖੋ ਦੇਖਣ ਨੂੰ ਮਿਲ ਗਿਆ ਇੱਥੇ ਦ ਰਿਕੁਐਸਟ ਵੇਟਿੰਗ ਪੀਰੀਅਡ ਫੋਰ ਇਮਿਊਨਿਟੀ ਟੂ ਕਿੱਕ ਵਾਜ ਓਵਰ ਤਾਂ ਦੇਖੋ ਕਿੱਡਾ ਸੌਖਾ ਲੱਭ ਗਿਆ ਆਪਾਂ ਨੂੰ ਤਾਂ ਤੀਜੀ ਆਪਸ਼ਨ ਜਿਹੜੀ ਇੱਥੇ ਕਰੈਕਟ ਹੋ ਜੂਗੀ ਬਸ ਉਸ ਤੋਂ ਬਾਅਦ ਅੱਗੇ ਵੱਧ ਜਾਂਗੇ ਆਪਾਂ ਟਾਈਮ ਬਚਾ ਕੇ ਨੈਕਸਟ ਅੱਗੇ ਗੱਲ ਕਰੀਏ ਵਟ ਹੈਲਪ ਦ ਰਾਈਟਰ ਟੂ ਡਿਸਾਈਡ ਦ ਇੰਡਲਜ ਇਨ ਹਰ ਫੈਂਟੈਂਸੀ ਹੁਣ ਰਾਈਟਰ ਨੂੰ ਕਿਹੜੀ ਚੀਜ਼ ਹੈਲਪ ਕੀਤੀ ਇੰਡਲਜ ਕਰਨ ਲਈ ਉਹਦੀ ਫੈਂਟੈਂਸੀ ਦੇ ਵਿੱਚ ਤਾਂ ਤਿੰਨ ਆਪਸ਼ਨਾਂ ਨੇ ਇੱਥੇ ਸ਼ੀ ਹੈਡ ਬੀਨ ਅਬਜ਼ਰਵਿੰਗ ਸੋਸ਼ਲ ਡਿਸਟੈਂਸਿੰਗ ਸ਼ੀ ਹੈਡ ਬੀਨ ਡਬਲ ਜੈਬਡ ਕੋਵਿਡ ਕੇਸ ਇਨ ਦਿੱਲੀ ਵੈਂਟ ਬਿਓਂਡ 1% ਹੁਣ ਜੇ ਤੁਸੀਂ ਪਹਿਲਾ ਪੈਰਾ ਪੜ੍ਹਿਆ ਤਾਂ ਤੁਹਾਨੂੰ ਦਿੱਲੀ ਯਾਦ ਰਹਿ ਗਿਆ ਹੁਣ ਕਿਉਂਕਿ ਦਿੱਲੀ 'ਚ ਕਿਸੇ ਯੂਟੀ ਜਾਂ ਸਟੇਟ ਦੀ ਗੱਲ ਹੋ ਰਹੀ ਆ ਇੱਕ ਜਗ੍ਹਾ ਦੀ ਗੱਲ ਹੋ ਰਹੀ ਆ ਇੱਕ ਮਸ਼ਹੂਰ ਚੀਜ਼ ਆ ਤਾਂ ਆਪਾਂ ਨੂੰ ਉਹ ਚੀਜ਼ਾਂ ਯਾਦ ਰਹਿ ਜਾਂਦੀਆਂ ਹੁਣ ਬਾਕੀ ਗੱਲਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ ਸੋਸ਼ਲ ਡਿਸਟੈਂਸਿੰਗ ਉਹ ਕਹਿੰਦੇ ਸ਼ੀ ਹੈਡ ਬੀਨ ਅਬਜ਼ਰਵਿੰਗ ਉਹ ਅਬਜ਼ਰਵ ਕਰ ਰਹੀ ਸੀ ਆਹ ਦੇਖੋ ਸ਼ੀ ਹੈਡ ਬੀਨ ਐਡਹਰਿੰਗ ਮਤਲਬ ਸੋਸ਼ਲ ਡਿਸਟੈਂਸਿੰਗ ਦੇ ਨੋਰਮ ਨੂੰ ਫੋਲੋ ਕਰੀ ਜਾਂਦੀ ਸੀ ਰੂਲਸ ਨੂੰ ਤਾਂ ਇਹ ਵੀ ਸਹੀ ਹੋ ਗਿਆ ਦੂਜੀ ਗੱਲ ਹੋ ਰਹੀ ਆ ਇੱਥੇ ਸ਼ੀ ਹੈਡ ਬੀਨ ਡਬਲ ਜੈਬਡ ਤਾਂ ਵੇਖੋ ਆਲ 3 ਅਸ ਹੈਡ ਬੀਨ ਡਬਲ ਜੈਬਡ ਤਾਂ ਸੈਕਿੰਡ ਵੀ ਸਹੀ ਆ ਕੋਵਿਡ ਕੇਸਿਸ ਇਨ ਦਿੱਲੀ ਵੈਂਟ ਬਿਓਂਡ 1% ਪਹਿਲਾਂ ਹੁਣ ਦਿੱਲੀ ਦੀ ਗੱਲ ਦੇਖ ਲੈਂਦੇ ਆਪਾਂ ਉਹ ਕਹਿੰਦੇ ਵੀ 200 ਕੇਸ ਹੋ ਚੁੱਕੇ ਸੀਗੇ ਐਂਡ ਦਾ ਪੋਜ਼ਿਟਿਵਿਟੀ ਰੇਟ ਵੈਂਟ ਬਿਲੋ 1% ਹੁਣ ਇੱਥੇ ਤਾਂ ਹੋ ਰਹੀ ਆ ਬਿਓਂਡ ਬਿਓਂਡ ਮਤਲਬ ਵੱਧ ਅਤੇ ਬਿਲੋ ਮਤਲਬ ਘੱਟ ਪੰਗਾ ਪੈ ਗਿਆ ਨਾ ਤਾਂ ਇੱਥੇ ਏ ਅਤੇ ਬੀ ਜਿਹੜੇ ਆ ਸਹੀ ਹੋਣਗੇ ਬਟ ਸੀ ਜਿਹੜਾ ਉਹ ਗਲਤ ਹੋਊਗਾ ਤਾਂ ਆਪਸ਼ਨ ਜਿਹੜੀ ਥਰਡ ਇੱਥੇ ਕਰੈਕਟ ਹੋ ਜੂਗੀ ਤਾਂ ਇਸ ਤਰੀਕੇ ਨਾਲ ਆਪਾਂ ਦੇਖਾਂਗੇ ਦੇਖੋ ਹਜੇ ਤੱਕ ਆਪਾਂ ਸਿਰਫ ਪਹਿਲਾ ਪੈਰਾ ਪੜਿਆ ਸੀਗਾ ਅਤੇ ਉਹਦੇ 'ਚ ਹੀ ਕੁਐਸਚਨ ਲੱਭ ਗਿਆ ਆਪਾਂ ਨੂੰ ਅਤੇ ਫਿਰ ਮੈਂ ਤੁਹਾਨੂੰ ਦੁਬਾਰਾ ਇਹੀ ਗੱਲ ਕਹੀ ਨਾ ਜੇ ਬਾਏ ਚਾਂਸ ਤੁਹਾਨੂੰ ਕੁਐਸਚਨ ਨਾ ਲੱਭਣ ਵਾਰੀ ਪੜ੍ਹਦੇ ਤੁਸੀਂ ਅੱਗੇ ਸਕਿੱਪ ਕਰਕੇ ਟੱਪ ਜਾਣਾ ਅੱਗੇ ਅਟੈਂਪਟ ਕਰਨਾ ਹੁਣ ਦੇਖੋ ਇੱਕ ਪੈਰਾਗ੍ਰਾਫ ਘੱਟੋ ਘੱਟ 8 ਨੰਬਰ ਦਾ ਤਾਂ ਹੁੰਦਾ ਹੀ ਹੁੰਦਾ 10 ਨੰਬਰ ਦਾ ਵੀ ਹੋ ਸਕਦਾ 8 ਨੰਬਰ ਦਾ ਤਾਂ ਹੁੰਦਾ ਹੀ ਹੁੰਦਾ ਅਤੇ ਜੇ 8 ਵਿੱਚੋਂ ਤੁਸੀਂ 6 ਕੁਐਸਚਨ ਜਾਂ 5 ਕੁਐਸਚਨ ਵੀ ਕਰੀ ਜਾਂਦੇ ਹੋ ਟਾਈਮ ਬਚਾ ਕੇ ਮਤਲਬ ਸਿਰਫ 4-5 ਮਿੰਟ ਦੇ ਵਿੱਚ ਹੀ ਤੁਸੀਂ 4-5 ਕੁਐਸਚਨ ਕਰ ਲਏ ਤਾਂ ਫਿਰ ਤੁਸੀਂ 2 ਮਿੰਟ ਵੈਸੇ ਤੁਹਾਡਾ ਕੰਫੀਡੈਂਸ ਅੱਪ ਹੋ ਜੂ ਪੇਪਰ ਦੇ ਵਿੱਚ ਵੀ ਮੈਂ ਇੰਨੇ ਕੁਐਸਚਨ ਤਾਂ ਕਰ ਲਏ 2 ਤਾਂ ਮੈਂ ਆਰਾਮ ਨਾਲ ਕਰ ਲੂੰਗਾ ਤਾਂ ਫਿਰ ਤੁਹਾਨੂੰ ਟਾਈਮ ਵੀ ਮਿਲ ਜੂ ਕਿਉਂਕਿ ਜਿੰਨਾ ਆਪਣੇ ਕੋਲ ਟਾਈਮ ਪੇਪਰ ਦੇ ਵਿੱਚ ਬਚਦਾ ਨਾ ਐਂਡ 'ਤੇ ਉਨਾ ਹੀ ਆਪਾਂ ਸੌਖੇ ਰਹਿੰਦੇ ਹਾਂ ਜੇ ਸਟਾਰਟਿੰਗ 'ਚ ਆਪਾਂ ਟਾਈਮ ਗਵਾ ਤਾਂ ਐਂਡ 'ਤੇ ਪੈਨਿਕ ਹੋ ਕੇ ਆਪਾਂ ਨੂੰ ਵੈਸੇ ਨਹੀਂ ਆਨਸਰ ਲੱਭਣੇ ਉਹਨਾਂ ਦੇ ਤਾਂ ਇਸੇ ਕਰਕੇ ਆਪਾਂ ਉੱਥੇ ਟਾਈਮ ਬਚਾਉਣਾ ਅੱਗੇ ਗੱਲ ਕਰ ਲੈਂਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ ਦ ਰੀਯੂਨੀਅਨ ਪਾਰਟੀ ਟੁੱਕ ਪਲੇਸ ਇਨ ਔਨ ਜਿਹੜੀ ਰੀਯੂਨੀਅਨ ਪਾਰਟੀ ਆ ਉਹ ਕਿੱਥੇ ਹੋ ਰਹੀ ਸੀਗੀ ਹੁਣ ਉਵੇਂ ਇੱਥੇ ਜਿਹੜੇ ਵਰਡ ਨੇ ਉਹਨਾਂ ਨੂੰ ਦਿਮਾਗ ਦੇ ਵਿੱਚ ਰੱਖਾਂਗੇ ਆਪਾਂ ਸਾਰੇ ਵਰਡਸ ਨੂੰ ਆ ਗ੍ਰਾਸੀ ਲੋਨ ਕੋਰਟਯਾਰਡ ਰੂਫਟੋਪ ਕਿ ਬਿਗ ਏਰੀ ਰੂਮ ਹੁਣ ਜਿੱਥੇ ਤੱਕ ਮੈਂ ਆਪਾਂ ਪੜ੍ਹਿਆ ਸੀ ਆ ਪਹਿਲਾ ਪੈਰਾ ਇਹਦੇ 'ਚ ਤਾਂ ਮੈਨੂੰ ਕਿਤੇ ਵੀ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲੀਆਂ
ਹੁਣ ਸੈਕਿੰਡ ਪੈਰੇ ਦੀ ਮੋਟੇ ਮੋਟੇ ਲਾਈਨਾਂ ਪੜਾਂਗੇ ਤਾਂ ਇੱਥੇ ਦੇਖੋ ਥਰਡ ਲਾਈਨ ਦੇ ਵਿੱਚ ਹੀ ਕਿਤੇ ਨਾ ਕਿਤੇ ਨਜ਼ਰ ਆ ਗਿਆ ਮੈਨੂੰ ਸਿਟਿੰਗ ਇਨ ਐਨ ਏਰੀ ਵੈਲ ਵੈਂਟੀਲੇਟਡ ਰੂਮ। ਦੇਖੋ ਕਿੱਡਾ ਸੌਖਾ ਸੀਗਾ, ਹੁਣ ਉੱਥੇ ਏਰੀ ਵਰਡ ਆ ਗਿਆ ਤਾਂ ਬਿਗ ਏਰੀ ਰੂਮ ਸਿੱਧਾ ਆਪਸ਼ਨ ਇੱਥੇ ਆਪਣੇ ਟਿੱਕ ਹੋ ਜੂਗੀ। ਅੱਗੇ ਚੱਲਦੇ ਆਪਾਂ ਨੈਕਸਟ ਕੁਸ਼ਚਨ ਦੇ ਉੱਤੇ। ਨੈਕਸਟ ਹੁਣ ਦੇਖੋ ਇਹ ਗ੍ਰੈਮਰ ਵਾਲੇ ਕੁਸ਼ਚਨ ਆ ਚੁੱਕੇ ਨੇ। ਵੀ ਵਰ ਸਟਿਲ ਵੈਰੀ ਇਨਫ, ਚੂਜ਼ ਦਾ ਵਰਡ ਓਪੋਜ਼ਿਟ ਇਨ ਦੀ ਮੀਨਿੰਗ ਟੂ ਅੰਡਰਲਾਈਨ ਵਰਡ ਇਨ ਅਬਵ ਐਕਸਪ੍ਰੈਸ਼ਨ। ਹੁਣ ਇੱਥੇ ਤੁਹਾਨੂੰ ਸਮਝਣ ਦੀ ਲੋੜ ਆ, ਜੇ ਬਾਏ ਚਾਂਸ ਤੁਹਾਨੂੰ ਇਹਦਾ ਮਤਲਬ ਨਹੀਂ ਪਤਾ ਵੈਰੀ ਦਾ, ਤਾਂ ਹੁਣ ਜਿਹੜੀ ਚੀਜ਼ ਮੈਂ ਬੋਲੂੰਗਾ ਉਹਨੂੰ ਧਿਆਨ ਨਾਲ ਸਮਝਿਓ, ਇਹੋ ਜਿਹੇ ਕੁਸ਼ਚਨ ਨੂੰ ਕਿਵੇਂ ਟੈਕਲ ਕਰਨਾ। ਪਹਿਲਾਂ ਤਾਂ ਆਪਾਂ ਲੱਭਾਂਗੇ ਇਹਨਾਂ ਦੇ ਜਿਹੜੇ ਨੇ ਲਾਈਨਾਂ ਕਿੱਥੇ ਨੇ, ਕਿੱਥੇ ਆਹ ਗੱਲ ਬੋਲੀ ਗਈ ਆ। ਤਾਂ ਹੁਣ ਆਹ ਜਿਹੜੀ ਲਾਈਨ ਆ ਇਹ ਦੇਖਣ ਨੂੰ ਮਿਲਦੀ ਆਪਾਂ ਨੂੰ ਸੈਕਿੰਡ ਪੈਰਾਗ੍ਰਾਫ ਦੇ ਵਿੱਚ। ਦੈਟ ਸੈਟ ਵੀ ਵਰ ਸਟਿਲ ਵੈਰੀ ਇਨਫ ਨੋਟ ਟੂ ਰਿਸਕ ਕੋਨਗਰੀਗੇਟਿੰਗ ਇਨ ਅ ਪਲੇਸ ਫੁੱਲ ਆਫ ਅਨਮਾਸਕ ਸਟ੍ਰੈਂਜਰ। ਹੁਣ ਜੇ ਤੁਹਾਨੂੰ ਇਹਨਾਂ ਦੇ ਮੀਨਿੰਗ ਵੀ ਨਹੀਂ ਪਤਾ ਨਾ ਕੋਨਗਰੀਗੇਟਿੰਗ ਦਾ ਜਾਂ ਵੈਰੀ ਦਾ, ਪਰ ਤੁਹਾਨੂੰ ਇੰਨਾ ਕੁ ਆਈਡੀਆ ਤਾਂ ਲੱਗ ਗਿਆ ਹੋਣਾ ਵੀ ਜਿਹੜੇ ਅਸੀਂ ਆ ਰਿਸਕ ਨਹੀਂ ਲੈਣਾ ਚਾਹੁੰਦੇ ਸੀਗੇ ਕਿਹੜੀ ਜਗ੍ਹਾ ਦੇ ਉੱਤੇ ਜਿੱਥੇ ਅਨਮਾਸਕ ਸਟ੍ਰੈਂਜਰ ਹੋਣ, ਮਤਲਬ ਜਿਹੜੇ ਲੋਕ ਨੇ ਜਿਹਨਾਂ ਲੋਕਾਂ ਨੇ ਮਾਸਕ ਨਾ ਪਾਇਆ ਹੋ। ਕਿਤੇ ਨਾ ਕਿਤੇ ਇਹ ਕਰੋਨਾ ਵੇਲੇ ਦੀ ਗੱਲ ਹੋ ਰਹੀ ਆ, ਤਾਂ ਕਰਕੇ ਇੱਥੇ ਉਹ ਨੇ ਕਹਿੰਦੇ ਨੇ ਵੀ ਰਿਸਕ ਨਹੀਂ ਲੈਣਾ ਆਪਾਂ ਕਿਸੇ। ਹੁਣ ਅਨਮਾਸਕ ਸਟ੍ਰੈਂਜਰ ਮਤਲਬ ਜਿੱਥੇ ਆਪਣੀ ਸ਼ੋਰਿਟੀ ਨਾ ਹੋਵੇ ਜਿਹਨਾਂ ਲੋਕਾਂ ਦੇ ਵਿੱਚ, ਉਹਨਾਂ ਪ੍ਰਤੀ ਆਪਾਂ ਥੋੜ੍ਹਾ ਜਿਹਾ ਕੇਅਰਫੁੱਲ ਰਹਿੰਦੇ ਹਾਂ ਵੀ ਆਪਾਂ ਰਿਸਕ ਨਹੀਂ ਲੈਣਾ ਚਾਹੁੰਦੇ। ਤਾਂ ਵੇਰੀ ਦਾ ਇੱਥੇ ਮੀਨਿੰਗ ਕਿਤੇ ਨਾ ਕਿਤੇ ਇਹ ਨਿਕਲ ਕੇ ਆ ਰਿਹਾ ਵੀ ਆ ਕੇਅਰਫੁੱਲ ਰਹਿਣਾ ਜਿਹੜੀ ਚੀਜ਼ਾਂ ਨੂੰ ਆਪਾਂ ਨੂੰ ਪਤਾ ਨਾ ਹੋਵੇ, ਮਤਲਬ ਕਿਸੇ 'ਤੇ ਟਰੱਸਟ ਨਾ ਕਰਨਾ। ਤਾਂ ਹੁਣ ਨਾ ਕਰਨਾ ਦੀ ਟਰੱਸਟ ਦਾ ਓਪੋਜ਼ਿਟ ਕਿੱਥੇ ਕੀ ਆਜੂਗਾ, ਟਰੱਸਟਫੁੱਲ ਆਜੂਗਾ ਥਰਡ ਆਪਸ਼ਨ। ਅਤੇ ਜੇ ਤੁਸੀਂ ਮੰਨ ਲਓ ਇਸ 'ਤੇ ਟਰੱਸਟਫੁੱਲ ਤਾਂ ਨਹੀਂ ਵੀ ਪਹੁੰਚਦੇ ਕਿਸੇ ਤਰੀਕੇ ਨਾਲ, ਮੰਨ ਲਓ ਤੁਹਾਡਾ ਇੰਨਾ ਵੀ ਨਹੀਂ ਉੱਥੇ ਪਤਾ ਲੱਗਿਆ ਪੇਪਰ 'ਚ ਤੁਹਾਨੂੰ ਵੀ ਕਾਹਦੀ ਗੱਲ ਹੋ ਰਹੀ ਆ ਜਾਂ ਲਾਈਨ ਨਾ ਪੜ੍ਹਨੀ ਆਈ, ਆਪਸ਼ਨਾਂ ਵਿੱਚ ਨਾ ਧਿਆਨ ਨਾਲ ਦੇਖੋ। ਇਹੋ ਜਿਹੇ ਆਪਸ਼ਨਾਂ ਵਿੱਚ ਦੋ ਇਹੋ ਜਿਹੇ ਵਰਡ ਹੁੰਦੇ ਨੇ ਜਿਹੜੇ ਓਪੋਜ਼ਿਟ ਹੁੰਦੇ ਨੇ, ਜਿਵੇਂ ਕਲੈਵਰ ਅਤੇ ਫੁਲਿਸ਼ ਹੋ ਗਿਆ। ਹੁਣ ਇੱਥੇ ਕੋਈ ਨਾ ਤਾਂ ਕਲੈਵਰ ਦੀ ਗੱਲ ਹੋ ਸਕਦੀ ਹੈ ਨਾ ਫੁਲਿਸ਼ ਦੀ ਗੱਲ ਹੋ ਸਕਦੀ ਆ, ਕਿਉਂਕਿ ਇੰਨਾ ਕਲੈਵਰ ਨਹੀਂ ਹੈਗੇ ਆਪਾਂ ਰਿਸਕ ਲੈਣ ਵਾਸਤੇ, ਰਿਸਕ ਲੈਣ ਵਾਸਤੇ ਕਲੈਵਰ ਵਾਸਤੇ ਥੋੜ੍ਹੀ ਜਿਹੀ ਰੋਚ ਚਾਹੀਦੀ ਹੁੰਦੀ ਆ, ਤਾਂ ਇੱਥੇ ਸਲੋਅ ਦੀ ਤਾਂ ਕੋਈ ਗੱਲ ਹੀ ਨਹੀਂ, ਸਲੋਅ ਤਾਂ ਸੈਂਸ ਹੀ ਨਹੀਂ ਬਣਾ ਰਿਹਾ, ਤਾਂ ਇੱਥੇ ਥਰਡ ਆਪਸ਼ਨ ਜਿਹੜੀ ਹੈ ਟਰੱਸਟਫੁੱਲ ਉਹ ਕਰੈਕਟ ਹੋ ਜੂਗੀ। ਅੱਗੇ ਨੈਕਸਟ ਕੁਸ਼ਚਨ ਦੀ ਗੱਲ ਕਰ ਲਈਏ। ਲੁਕਡ ਆਊਟ ਔਨ ਆ ਵਰਡੈਂਟ ਲੋਨ, ਦਾ ਅੰਡਰਲਾਈਨ ਵਰਡ ਇਜ਼ ਦਾ ਅਬਵ ਐਕਸਪ੍ਰੈਸ਼ਨ ਇਜ਼ ਆ। ਹੁਣ ਇੱਥੇ ਗੱਲ ਹੋ ਰਹੀ ਹੈ ਨਾਊਨ, ਵਰਬ, ਐਡਜੈਕਟਿਵ ਅਤੇ ਐਡਵਰਬ ਦੀ। ਇਹ ਪੁੱਛਿਆ ਇਹਨਾਂ ਨੇ ਵਰਡੈਂਟ ਜਿਹੜਾ ਵਰਡ ਆ ਉਹ ਨਾਊਨ ਆ, ਵਰਬ ਆ, ਐਡਜੈਕਟਿਵ ਆ ਕਿ ਐਡਵਰਬ ਆ। ਹੁਣ ਜੇ ਆਪਾਂ ਪੈਰਾਗ੍ਰਾਫ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਪੈਰਾਗ੍ਰਾਫ ਦੇ ਵਿੱਚ ਆਪਾਂ ਨੂੰ ਇਹਦੀ ਜ਼ਰੂਰਤ ਹੈਗੀ ਹੈ ਦੇਖਣ ਦੀ, ਕਿਉਂਕਿ ਇਹਨਾਂ ਨੇ ਸਿੱਧੀ ਲਾਈਨ ਦਿੱਤੀ ਆ, ਲਾਈਨ ਦੇ ਵਿੱਚੋਂ ਆਪਾਂ ਨੂੰ ਨਾਊਨ, ਵਰਬ, ਐਡਜੈਕਟਿਵ, ਐਡਵਰਬ ਦੱਸਣ ਦੀ ਲੋੜ ਆ, ਪੈਰਾ ਦੀ ਇੰਨੀ ਖਾਸ ਜ਼ਰੂਰਤ ਇੱਥੇ ਨਹੀਂ ਹੈਗੀ। ਜੇ ਫਿਰ ਵੀ ਦੇਖਿਆ ਜਾਵੇ ਤਾਂ ਇੱਥੇ ਲਿਖਿਆ ਹੋਇਆ ਦੇਖੋ, ਵਿੱਚ ਲੁਕਡ ਆਊਟ ਔਨ ਆ ਵਰਡੈਂਟ ਲੋਨ ਐਕਸਚੇਂਜਿੰਗ ਐਲਬੋ ਬੰਪਸ ਰੈਦਰ ਦੈਨ ਹਗਸ ਐਜ਼ ਅ ਕਨਸੈਸ਼ਨ ਟੂ ਵਾਇਰਸ। ਹੁਣ ਇੱਥੇ ਜੇ ਆਪਾਂ ਧਿਆਨ ਨਾਲ ਗੱਲ ਕਰੀਏ, ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਨਾਊਨ, ਵਰਬ, ਐਡਜੈਕਟਿਵ ਅਤੇ ਐਡਵਰਬ ਹੁੰਦੇ ਕੀ ਆ। ਨਾਊਨ ਕੀ ਹੁੰਦਾ, ਕਿਸਦਾ ਨਾਮ, ਵਰਡੈਂਟ ਹੁਣ ਕਿਸਦਾ ਨਾਮ ਤਾਂ ਹੈ ਨਹੀਂਗਾ। ਵਰਬ ਜਿਹੜੀ ਹੁੰਦੀ ਆ, ਵਰਬ ਕੀ ਹੁੰਦਾ, ਕਿਸੇ ਚੀਜ਼ ਦਾ ਐਕਸ਼ਨ ਨੂੰ ਸ਼ੋਅ ਕਰਦੀ ਪਈ ਆ। ਹੁਣ ਨਾ ਤਾਂ ਇਹ ਐਕਸ਼ਨ ਨੂੰ ਸ਼ੋਅ ਕਰੀ ਜਾਂਦੀ ਆ, ਤਾਂ ਦੋ ਆਪਸ਼ਨਾਂ ਸਿੱਧੀਆਂ ਗਲਤ ਹੋ ਗਈਆਂ। ਹੁਣ ਐਡਵਰਬ ਕੀ ਹੁੰਦਾ, ਵਰਬ ਨੂੰ ਮੋਡੀਫਾਈ ਕਰਦਾ, ਤਾਂ ਇੱਥੇ ਹੁਣ ਕਈ ਬੱਚਿਆਂ ਨੂੰ ਡਾਊਟ ਐਡਜੈਕਟਿਵ ਅਤੇ ਐਡਵਰਬ ਦੇ ਵਿੱਚ ਹੋਊਗਾ। ਪਰ ਐਡਜੈਕਟਿਵ ਕੀ ਆਪਾਂ ਨੂੰ ਨਾਊਨ ਅਤੇ ਪ੍ਰਨਾਊਨ ਬਾਰੇ ਵਿਸ਼ੇਸ਼ਤਾ ਦੱਸਦਾ, ਜਿਵੇਂ ਇੱਕ ਘਰ ਬਿਊਟੀਫੁੱਲ ਹੋਵੇ, ਹਾਊਸ ਬਿਊਟੀਫੁੱਲ ਹੋਵੇ, ਉਵੇਂ ਇੱਥੇ ਗੱਲ ਹੋ ਰਹੀ ਹੈ ਵਰਡੈਂਟ ਦੀ, ਵਰਡੈਂਟ ਲੋਨ ਦੀ। ਲੋਨ ਵਰਡਨ ਦਾ ਵੈਸੇ ਆਪਦੇ ਆਪ 'ਚ ਮਤਲਬ ਕੀ ਹੁੰਦਾ, ਗ੍ਰੀਨਰੀ ਜਾਂ ਗ੍ਰੀਨ ਪਲਾਂਟਸ ਨਾਲ ਕਵਰਡ ਹੋਣਾ, ਇੱਕ ਲੋਨ ਦਾ ਗ੍ਰੀਨ ਪਲਾਂਟਸ ਨਾਲ ਜਿਹੜਾ ਕਵਰ ਹੋਣਾ, ਤਾਂ ਇਹ ਵਿਸ਼ੇਸ਼ਤਾ ਦੱਸਦਾ ਪਿਆ ਉਹਦੀ, ਤਾਂ ਇੱਥੇ ਐਡਜੈਕਟਿਵ ਹੋ ਜੂਗਾ ਕਰੈਕਟ। ਹੁਣ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੂੰਗਾ ਵੀ ਤੁਹਾਨੂੰ ਨਾਊਨ, ਵਰਬ, ਐਡਜੈਕਟਿਵ, ਐਡਵਰਬ ਭਾਵਾਂ ਜੇ ਨਹੀਂ ਆਉਂਦੇ, ਪਰ ਇਹਨਾਂ ਦੇ ਘੱਟੋ ਘੱਟ ਮੀਨਿੰਗ ਤਾਂ ਪਤਾ ਹੋਣਾ ਚਾਹੀਦੇ ਨੇ, ਉਹ ਤਾਂ ਜ਼ਰੂਰੀ ਆ, ਇੰਨੀ ਕੁ ਨੌਲੇਜ ਤਾਂ ਤੁਹਾਨੂੰ ਹੋਣੀ ਜ਼ਰੂਰੀ ਹੈ। ਬਾਕੀ ਕਿਵੇਂ ਡੀਕੋਡ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੱਤਾ। ਅੱਗੇ ਹੁਣ ਨੈਕਸਟ ਗੱਲ ਕਰ ਲਈਏ ਆਪਾਂ ਅਗਲੇ ਕੁਸ਼ਚਨ ਦੀ। ਹੈਡ ਬੀਨ ਐਡਹੈਰਿੰਗ ਟੂ ਸੋਸ਼ਲ, ਦਾ ਅੰਡਰਲਾਈਨ ਫਰੇਜ਼ ਇਨ ਅਬਵ ਐਕਸਪ੍ਰੈਸ਼ਨ ਮੀਨਸ ਦਾ ਸੇਮ। ਹੁਣ ਐਡਹਰਡਿੰਗ ਟੂ ਸੋਸ਼ਲ ਦਾ ਮਤਲਬ ਦੇਖਣਾ ਆਪਾਂ, ਇਹਦੇ ਲਈ ਆਪਾਂ ਨੂੰ ਲੋੜ ਪਊਗੀ ਪੈਰਾਗ੍ਰਾਫ ਦੀ। ਹੁਣ ਪੈਰਾਗ੍ਰਾਫ ਦੇ ਵਿੱਚ ਮੈਂ ਜੇ ਲੱਭਣ ਦੀ ਕੋਸ਼ਿਸ਼ ਕਰਾਂ ਆਹ ਲਾਈਨ ਨੂੰ, ਤਾਂ ਆਹ ਦੇਖੋ ਫਸਟ ਪੈਰਾਗ੍ਰਾਫ ਪੜ੍ਹਿਆ ਸੀ ਆਪਾਂ, ਉੱਥੇ ਆਪਾਂ ਨੂੰ ਦੇਖ ਗਈ ਸੀ, ਵੀ ਹੈਡ ਬੀਨ ਐਡਹੈਰਿੰਗ ਟੂ ਸੋਸ਼ਲ ਡਿਸਟੈਂਸ ਨੋਰਮਸ ਲਾਈਕ ਅਵਰ ਲਾਈਵਸ ਡਿਪੈਂਡ ਔਨ ਇਟ। ਹੁਣ ਸੋਸਾਇਟੀ ਨੂੰ ਐਡਹਰ ਕਰੀ ਜਾਂਦੇ ਆਪਾਂ, ਐਡਹਰ ਦਾ ਮਤਲਬ ਨਹੀਂ ਵੀ ਪਤਾ ਆਪਾਂ ਨੂੰ, ਫਿਰ ਵੀ ਤੁਸੀਂ ਇੱਕ ਦੋ ਤਿੰਨ ਵਾਰੀ ਪੜ੍ਹ ਕੇ ਦੇਖੋ, ਵੀ ਹੈਡ ਬੀਨ ਐਡਹਰਿੰਗ ਦਾ ਸੋਸ਼ਲ ਡਿਸਟੈਂਸਿੰਗ, ਕੀ ਆਪਾਂ ਲੁੱਕ ਫੋਰ ਕਰੀ ਜਾਂਦੇ ਹਾਂ, ਮੀਟਿੰਗ ਵਿਦ ਕਰੀ ਜਾਂਦੇ ਹਾਂ, ਸਟਿਕਿੰਗ ਟੂ ਕਰੀ ਜਾਂਦੇ ਹਾਂ ਕਿ ਸਟੈਂਡਿੰਗ ਬਾਈ ਕਰੀ ਜਾਂਦੇ ਹਾਂ। ਜੇ ਇੱਕ ਸਿੱਧੇ ਸਿੱਧੇ ਆਪਾਂ ਤੁੱਕਾ ਵੀ ਮਾਰਨ ਦੀ ਗੱਲ ਕਰੀਏ ਵੀ ਆਪਾਂ ਪੂਰਾ ਤੁੱਕਾ ਮਾਰਨਾ, ਤੁੱਕਾ ਮਾਰਨ ਦੇ ਵਿੱਚ ਵੀ ਆਪਾਂ ਇੱਕ ਸੈਂਸ ਬਿਠਾਵਾਂਗੇ ਨਾ ਦਿਮਾਗ ਦੇ ਵਿੱਚ ਵੀ ਕੋਈ ਸੈਂਸ ਤਾਂ ਬਣਨੀ ਚਾਹੀਦੀ ਹੈ ਇਸ ਵਰਡ ਦੀ। ਹੁਣ ਇੱਥੇ ਧਿਆਨ ਨਾਲ ਵਰਡ ਦੇਖੋ, ਸੋਸ਼ਲ ਡਿਸਟੈਂਸਿੰਗ ਨੋਰਮਸ, ਜਿਹੜੇ ਸੋਸ਼ਲ ਡਿਸਟੈਂਸਿੰਗ ਨੋਰਮਸ ਹੁੰਦੇ ਨੇ, ਮਤਲਬ ਜਿਹੜੀਆਂ ਸੋਸ਼ਲ ਡਿਸਟੈਂਸਿੰਗ ਦੇ ਇੱਕ ਤਾਂ ਲੋਅ ਬਣਾਇਆ, ਰੂਲ ਬਣਾਇਆ, ਕਿਉਂਕਿ ਉਸ ਟਾਈਮ ਇਹ ਸੀ ਨਾ ਆਪਾਂ ਨੂੰ ਵੀ ਦੂਰ ਦੂਰ ਰਹਿਣਾ ਸਾਰਿਆਂ ਤੋਂ। ਤਾਂ ਹੁਣ
ਤਾਂ ਇੱਥੇ ਗੱਲ ਹੋਊਗੀ ਸਟਿਕਿੰਗ ਟੂ ਵੀ ਇਹਦੇ ਨਾਲ ਸਟਿਕ ਹੋਏ ਹੋਏ ਆਪਾਂ ਇਹ ਰੂਲ ਨਾਲ ਵੀ ਸੋਸ਼ਲ ਡਿਸਟੈਂਸਿੰਗ ਜਿਹੜੇ ਲੋ ਨੋਰਮਸ ਨੇ ਉਹਨਾਂ 'ਤੇ ਆਪਾਂ ਡਿਪੈਂਡ ਆ ਆਪਣੀ ਲਾਈਫ ਜਿਹੜੇ ਡਿਪੈਂਡ ਆ ਤਾਂ ਕਰਕੇ ਆਪਾਂ ਉਹਨਾਂ ਨਾਲ ਸਟਿਕ ਹੋਏ ਹੋਏ ਹਾਂ ਤਾਂ ਇਸ ਤਰੀਕੇ ਨਾਲ ਮੀਨਿੰਗ ਜਿਹੜੇ ਨੇ ਤੁਸੀਂ ਡੀਕੋਡ ਕਰ ਸਕਦੇ ਹੋ ਉਹਨੂੰ ਵਾਰ ਵਾਰ ਪੜ੍ਹ ਕੇ ਦੇਖੋ ਸੈਂਟੈਂਸ ਤਾਂ ਆਪਣੇ ਆਪ ਹੀ ਪਤਾ ਲੱਗ ਜੂ ਤੁਹਾਨੂੰ ਮਤਲਬ ਬਣਦਾ ਪਿਆ ਕਿ ਨਹੀਂ ਅਤੇ ਇਹੋ ਜਿਹੇ ਕੁਸ਼ਚਨ ਜਿਹੜੇ ਅਟੈਂਪਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਪਹਿਲਾਂ ਉਹੋ ਜਿਹੇ ਕੁਸ਼ਚਨ ਅਟੈਂਪਟ ਕਰਨੇ ਨੇ ਜਿਹੜੇ ਕਿ ਤੁਹਾਨੂੰ ਸੌਖੇ ਲੱਗਦੇ ਹੋਣ ਭਾਵੇਂ ਸਕਿੱਪ ਕਰਨੇ ਪੈ ਜਾਣ ਕਿਉਂਕਿ ਜਿਹੜੇ ਇਹੋ ਜਿਹੇ ਕੁਸ਼ਚਨ ਹੁੰਦੇ ਨੇ ਨਾ ਗ੍ਰੈਮਰ ਵਾਲੇ ਇਹਦੇ 'ਚ ਹੋ ਸਕਦਾ ਤੁਹਾਨੂੰ ਵਾਰੀ ਵਾਰੀ ਪੜ੍ਹਨ ਦੀ ਲੋੜ ਪਵੇ ਕਿਸੇ ਲਾਈਨ ਨੂੰ ਤਿੰਨ ਚਾਰ ਵਾਰੀ ਪੜ੍ਹਨ ਦੀ ਲੋੜ ਪਵੇ ਤਾਂ ਟਾਈਮ ਕਿੱਥੋਂ ਨਿਕਲੂਗਾ ਇਹ ਨਿਕਲੂਗਾ ਉੱਪਰ ਲੈਣਾ 'ਚੋਂ ਜਿਹੜੇ ਉੱਪਰ ਕੁਸ਼ਚਨ ਕੀਤੇ ਸੀ ਉਹੋ ਜਿਹੇ ਕੁਸ਼ਚਨਾਂ 'ਚੋਂ ਵੈਸੇ ਜਿਹੜਾ ਤੁਹਾਨੂੰ ਮੈਂ ਅੱਜ ਹੁਣ ਪੈਰਾਗ੍ਰਾਫ ਕਰਵਾਇਆ ਇਹ ਪ੍ਰੀਵੀਅਸ ਈਅਰ ਕੁਸ਼ਚਨ ਪੇਪਰ ਸੀਗਾ ਸੀਟੈਟ ਦੇ ਪੇਪਰ ਦਾ ਜਿਹੜਾ 2021 ਦੇ ਵਿੱਚ ਹੋਇਆ ਸੀ 31 ਦਸੰਬਰ 2021 ਦਾ ਪੇਪਰ ਸੀ ਉਹ ਉਹਦੇ 'ਚ ਆਵਲਾ ਪੈਰਾਗ੍ਰਾਫ ਆਇਆ ਸੀ ਪਹਿਲੀ ਚੀਜ਼ ਜਿਹੜੀ ਤੁਸੀਂ ਕਰਨੀ ਆ ਪੈਰਾਗ੍ਰਾਫ ਵੇਲੇ ਉਹ ਇਹ ਕਰਨੀ ਆ ਪੈਰਾਗ੍ਰਾਫ ਨੂੰ ਇਸ ਤਰੀਕੇ ਨਾਲ ਡਿਵਾਈਡ ਕਰ ਲੈਣਾ ਕਿਉਂਕਿ ਤੁਹਾਡੇ ਕੋਲ ਆਪਸ਼ਨ ਹੋਊਗੀ ਕੁਸ਼ਚਨ ਪੇਪਰ ਹੈਗਾ ਤੁਸੀਂ ਉਸ 'ਤੇ ਭਾਵੇਂ ਤਾਂ ਥੋੜ੍ਹਾ ਜਿਹਾ ਟਿੱਕ ਮਾਰ ਲਓ ਪੈਨਸਲ ਨਾਲ ਜਾਂ ਹੱਥ ਰੱਖ ਲਓ ਬਾਕੀ ਦੂਜੀ ਥਾਂ 'ਤੇ ਵੀ ਮੇਰੇ ਨਿਗਾਹ ਨਾ ਜਾਵੇ ਉੱਧਰ ਤੁਸੀਂ ਇਹ ਸੋਚਣਾ ਸਿਰਫ ਮੈਂ ਇੱਕ ਟਾਈਮ ਇੰਨੀ ਚੀਜ਼ ਹੀ ਪੜ੍ਹਨੀ ਆ ਬਸ ਕਿਉਂਕਿ ਤੁਹਾਡੇ ਦਿਮਾਗ ਨੂੰ ਇਹ ਲੱਗੂਗਾ ਵੀ ਸਿਰਫ ਇੰਨਾ ਕੀ ਪੈਰਾ ਪੜ੍ਹਨਾ ਇਹ ਤਾਂ ਮਿੰਟ ਦਾ ਕੰਮ ਆ ਅਤੇ ਜੇ ਤੁਸੀਂ ਸਾਰਾ ਪੈਰਾ ਦੇਖਣ ਲੱਗ ਗਏ ਉੱਥੇ ਫਿਰ ਤੁਹਾਡਾ ਦਿਮਾਗ ਜਿਹੜਾ ਪਜ਼ਲ ਹੋ ਜੂਗਾ ਦੂਸਰਾ ਰੂਲ ਤੁਸੀਂ ਕੀ ਬਣਾ ਲਓ ਵੀ ਪਹਿਲਾਂ ਕੁਸ਼ਚਨਸ ਪੜ੍ਹਨੇ ਨੇ ਕੁਸ਼ਚਨਸ ਵਿਦ ਆਪਸ਼ਨ ਕਿਉਂਕਿ ਆਪਸ਼ਨ ਦੇਖਣ ਦਾ ਇਹ ਫਾਇਦਾ ਹੁੰਦਾ ਵੀ ਜਦੋਂ ਤੁਸੀਂ ਪੇਪਰ ਦੇ ਵਿੱਚ ਪਹਿਲਾਂ ਨਿਗਾਹ ਮਾਰੋਗੇ ਪੈਸੇਜ ਦੇ ਉੱਤੇ ਕੁਸ਼ਚਨ ਪੜ੍ਹਨ ਤੋਂ ਬਾਅਦ ਨਾਲ ਦੀ ਨਾਲ ਤੁਹਾਡੇ ਦਿਮਾਗ 'ਚ ਹਿੱਟ ਹੋ ਜਾਊਗਾ ਜਿਹੜਾ ਆਪਸ਼ਨ ਪੁੱਛੀਆਂ ਮੈਂ ਸੀਗੀਆਂ ਹੁਣ ਜੇ ਥਰਡ ਗੱਲ ਕਰ ਲਈ ਆਪਾਂ ਟਾਈਮ ਦੀ ਹੁਣ ਟਾਈਮ ਦਾ ਐਗਜ਼ਾਮ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ ਬਹੁਤ ਹੀ ਵੱਡਾ ਖਾਸ ਕਰਕੇ ਜਿਹੜੇ ਇੰਗਲਿਸ਼ ਪੰਜਾਬੀ ਦੇ ਪੈਸੇਜ ਹੁੰਦੇ ਨੇ ਉਹਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਪੈਸੇਜ ਨੇ ਉਹ ਟਾਈਮ ਭਾਲਦੇ ਨੇ ਇੱਕ ਰਿਲੈਕਸ ਮਾਇੰਡ ਭਾਲਦੇ ਨੇ ਅਤੇ ਮਾਇੰਡ ਕਦੋਂ ਰਿਲੈਕਸ ਹੋਊਗਾ ਆਪਣਾ ਜਦੋਂ ਆਪਣੇ ਕੋਲ ਟਾਈਮ ਖੁੱਲ੍ਹਾ ਹੋਊਗਾ ਹੁਣ ਜੇ ਭਾਵਾਂ ਪੇਪਰ ਦੇ ਐਂਡ ਵਿੱਚ ਵੀ ਅਟੈਂਪਟ ਕਰੋ ਤੁਸੀਂ ਪੈਸੇਜ ਨੂੰ ਤੁਹਾਡੇ ਕੋਲ 30 ਮਿੰਟ ਪਏ ਨੇ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ ਪਰ ਵੈਸੇ ਮੈਂ ਇਹ ਰੈਕਮੈਂਡ ਨਹੀਂ ਕਰਦਾ ਕਿਉਂਕਿ ਕਈ ਵਾਰ ਆਪਣੇ ਕੋਲ ਪੇਪਰ ਦੇ ਵਿੱਚ ਟਾਈਮ ਐਂਡ 'ਤੇ ਘੱਟ ਬਚਦਾ ਤਾਂ ਪੈਸੇਜ਼ ਕਦੇ ਵੀ ਐਂਡ 'ਤੇ ਨਹੀਂ ਕਰਨਾ ਚਾਹੀਦਾ ਮੈਂ ਤਾਂ ਇਹ ਚੀਜ਼ ਸੁਜੈਸ਼ਨ ਨਹੀਂ ਦਊਂਗਾ ਤੁਹਾਨੂੰ ਬਟ ਹਾਂ ਜੇ ਤੁਸੀਂ ਟਾਈਮ ਮੈਨੇਜ ਕਰ ਸਕਦੇ ਹੋ ਖੁੱਲ੍ਹਾ ਟਾਈਮ ਲਗਾ ਸਕਦੇ ਹੋ ਤਾਂ ਫਿਰ ਜ਼ਰੂਰ ਇਹ 'ਤੇ ਖੁੱਲ੍ਹਾ ਟਾਈਮ ਲਗਾਓ ਕਿਉਂਕਿ ਜਿੰਨਾ ਖੁੱਲ੍ਹਾ ਟਾਈਮ ਲਗਾਓਗੇ ਮਾਇੰਡ ਰਿਲੈਕਸ ਹੋਊਗਾ ਤੁਸੀਂ ਵਾਰ ਵਾਰ ਪੈਰੇ ਨੂੰ ਈਜ਼ੀਲੀ ਪੜ੍ਹ ਸਕਦੇ ਹੋ ਅਤੇ ਜਿਹਦੇ ਨਾਲ ਫਿਰ ਕੁਸ਼ਚਨ ਜਿਹੜੇ ਨੇ ਸਹੀ ਅਟੈਂਪਟ ਕਰੋਗੇ ਤੁਸੀਂ ਹਫੜਾ ਦਫੜੀ ਵਿੱਚ ਗਲਤ ਨਹੀਂ ਕਰੋਗੇ ਅਤੇ ਚਾਹੀਦਾ ਕੀ ਆ ਤੁਹਾਨੂੰ ਜੇ ਤਾਂ ਕਲੋਕ ਹੈਗਾ ਕਲਾਸ ਦੇ ਵਿੱਚ ਤਾਂ ਬਹੁਤ ਵਧੀਆ ਫਿਰ ਤਾਂ ਉਹਦੇ ਵਰਗੀ ਰੀਸ ਹੀ ਨਹੀਂ ਕੋਈ ਹੈਗੀ ਫਿਰ ਤਾਂ ਅੱਧੇ ਅੱਧੇ ਘੰਟੇ ਨਾਲ ਡਿਵਾਈਡ ਕਰੋ ਤੁਸੀਂ 20 ਮਿੰਟ ਲਗਾਓ ਸੀ ਡੀ ਪੀ ਦੇ ਉੱਤੇ ਅਤੇ ਬਾਕੀ ਪੋਰਸ਼ਨ ਡਿਵਾਈਡ ਕਰ ਲਓ ਹੁਣ ਇੱਥੇ 2 ਤਰ੍ਹਾਂ ਦੇ ਸਟੂਡੈਂਟ ਹੋਣਗੇ ਇੱਕ ਤਾਂ ਹੋਣਗੇ ਐਸ ਐਸ ਟੀ ਵਾਲੇ ਅਤੇ ਦੂਜੇ ਹੋਣਗੇ ਮੈਥ ਸਾਇੰਸ ਵਾਲੇ ਹੁਣ ਐਸ ਐਸ ਟੀ ਵਾਲਿਆਂ ਕੋਲ ਤਾਂ ਇਹ ਹੁੰਦਾ ਵੀ ਕੁਸ਼ਚਨ ਆਨਸਰ ਜਿਹੜੇ ਯਾਦ ਕਰਕੇ ਗਏ ਹੁੰਦੇ ਨੇ ਉਹ ਜਿਹੜੇ ਕਿ ਜੋਗ੍ਰਾਫੀ ਦੇ ਹੋ ਗਏ ਹਿਸਟਰੀ ਦੇ ਪੋਲੀਟੀ ਦੇ ਉਹ ਸਿੱਧੇ ਟਿੱਕ ਲਗਾਉਣੇ ਹੁੰਦੇ ਨੇ ਉਹਨਾਂ ਨੇ ਕੁਸ਼ਚਨ ਆਨਸਰ ਦੇ ਵਿੱਚ ਇਹ ਹੁੰਦਾ ਵੀ ਜਾਂ ਤਾਂ ਆਉਂਦਾ ਜਾਂ ਨਹੀਂ ਆਉਂਦਾ ਅਤੇ ਕਈ ਵਾਰੀ ਜਿਹੜੇ ਕੁਸ਼ਚਨ ਥੋੜ੍ਹੇ ਮੋਟੇ ਨਹੀਂ ਆਉਂਦੇ ਹੁੰਦੇ ਜੇ ਬਾਈ ਚਾਂਸ ਹੁੰਦਾ ਵੀ ਆਪਾਂ ਤੁੱਕਾ ਵੀ ਲਗਾਉਣਾ ਤਾਂ ਉਹਦੇ ਵਾਸਤੇ ਟਾਈਮ ਐਂਡ 'ਤੇ ਹੁੰਦਾ ਵੀ ਉਹ ਤਾਂ ਚੀਜ਼ ਚਲੋ ਅਲੱਗ ਹੀ ਰਹਿ ਗਈ ਪਰ ਮੈਥ ਸਾਇੰਸ ਵਾਲੇ ਸਟੂਡੈਂਟ ਕੋਲ ਕੀ ਹੁੰਦਾ ਵੀ ਮੈਥ ਸੋਲਵ ਕਰਨ ਲਈ ਟਾਈਮ ਚਾਹੀਦਾ ਹੁੰਦਾ ਉਹਨਾਂ ਨੂੰ ਤਾਂ ਉਹਨਾਂ ਵਾਸਤੇ ਥੋੜ੍ਹਾ ਜਿਹਾ ਟਾਈਮ ਮੈਨੇਜ ਕਰਨਾ ਚੈਲੇਂਜਿੰਗ ਕੰਮ ਹੋ ਜਾਂਦਾ ਐਸ ਐਸ ਟੀ ਵਾਲਿਆਂ ਵਾਸਤੇ ਇਹ ਆ ਵੀ ਐਸ ਐਸ ਟੀ ਅਟੈਂਪਟ ਕਰ ਲਓ ਆਪਦੀ ਪੌਣੇ ਘੰਟੇ ਅੱਧੇ ਘੰਟੇ ਦੇ ਵਿੱਚ ਜਿੰਨੀ ਵੀ ਤੁਸੀਂ ਵੱਧ ਤੋਂ ਵੱਧ ਸਪੀਡ ਦੇ ਵਿੱਚ ਕਰ ਸਕਦੇ ਹੋ ਫਿਰ ਇੰਗਲਿਸ਼ ਨੂੰ ਖੁੱਲ੍ਹਾ ਟਾਈਮ ਲਾ ਲਓ ਅਤੇ ਜੇ ਗੱਲ ਕਰਾਂ ਮੈਥ ਸਾਇੰਸ ਵਾਲਿਆਂ ਦੀ ਮੈਥ ਸਾਇੰਸ ਦੇ ਵਿੱਚ ਤੁਸੀਂ ਪਹਿਲਾਂ ਇਹ ਦੇਖਣਾ ਵੀ ਤੁਹਾਡੀ ਸਟਰੈਂਥ ਕੀ ਹੈਗੀ ਆ ਜੇ ਤੁਹਾਡੀ ਸਟਰੈਂਥ ਹੈਗੀ ਹੈ ਇੰਗਲਿਸ਼ ਦੀ ਫਿਰ ਤੁਸੀਂ ਇੰਗਲਿਸ਼ ਨੂੰ ਈਜ਼ੀਲੀ ਕਰ ਸਕਦੇ ਹੋ ਤਾਂ ਇਹ ਮੈਂ ਤੁਹਾਡੇ 'ਤੇ ਛੱਡਦਾ ਵੀ ਪਹਿਲਾਂ ਇੰਗਲਿਸ਼ ਤੁਸੀਂ ਟਾਈਮ ਦੇਖਣੀ ਆ ਵੀ ਮੈਂ ਕਰਨੀ ਆ ਜਾਂ ਐਂਡ 'ਤੇ ਕਰਨੀ ਆ ਅਤੇ ਫਿਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਆ ਜਾਂਦੀ ਆ ਉਹ ਹੈਗੀ ਆ ਪ੍ਰੈਕਟਿਸ ਪ੍ਰੈਕਟਿਸ ਤੁਸੀਂ ਜਿੰਨੀ ਵੱਧ ਕੀਤੀ ਹੋਊਗੀ ਪੈਰਾਗ੍ਰਾਫ ਨੂੰ ਪੜ੍ਹਨ ਦੇ ਵਿੱਚ ਓਨਾ ਹੀ ਪੇਪਰ ਦੇ ਵਿੱਚ ਤੁਸੀਂ ਸੌਖੇ ਰਹੋਗੇ ਹੁਣ ਪ੍ਰੈਕਟਿਸ ਤੁਸੀਂ ਕਿਵੇਂ ਕਰਨੀ ਹੈ ਪ੍ਰੈਕਟਿਸ ਦੇ ਲਈ ਮੈਂ ਤੁਹਾਨੂੰ ਵੈਸੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਹਾਨੂੰ ਦੇ ਦੂੰਗਾ ਪੈਸੇ ਜਿਹੜੇ ਪ੍ਰੀਵੀਅਸ ਈਅਰ ਵਾਲੇ ਤੁਸੀਂ ਉਹ ਸੋਲਵ ਕਰ ਸਕਦੇ ਹੋ ਡੇਲੀ ਦੇ 2 ਕਰ ਲਏ ਤਾਂ ਦੇਖੋ ਜੇ 10-12 ਦਿਨ ਹੈਗੇ ਆ ਅਤੇ ਪ੍ਰੀਵੀਅਸ ਈਅਰ ਪੇਪਰ ਦੇ ਪੈਸੇ 20-25 ਕਰ ਲਏ ਤਾਂ ਮੈਂ ਕਹਿੰਦਾ ਬਹੁਤ ਆ ਮੋਰ ਦੈਨ ਇੰਨੇ ਫਾਜੇ ਤੁਸੀਂ ਪ੍ਰੋਪਰ ਵੇ ਨਾਲ ਕਰਦੇ ਪਏ ਹੋ ਮਤਲਬ ਟਾਈਮ ਨਾਲ ਬੰਨ ਕੇ ਆਪਦੇ ਆਪ ਨੂੰ ਟਾਈਮ ਮੈਨੇਜ ਕਰਕੇ ਵੀ 10 ਮਿੰਟ ਦੇ ਵਿੱਚ ਮੈਂ ਕਰਨਾ ਹੀ ਕਰਨਾ ਪੈਸੇ ਜਾਂ ਫਿਰ 8 ਮਿੰਟ ਦੇ ਵਿੱਚ ਕਰਨਾ ਹੀ ਕਰਨਾ ਅਤੇ ਜੇ ਤੁਸੀਂ 20-25 ਕਰ ਦਿੰਦੇ ਹੋ ਮੈਂ ਕਹਿੰਦਾ ਮੋਰ ਦੈਨ ਇਨਫ ਆ ਉਹ ਮੈਂ ਗਰੁੱਪ ਦੇ ਵਿੱਚ ਦੇ ਦੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਡੇਲੀ ਪ੍ਰੋਵਾਈਡ ਕਰਦਿਆ ਕਰੂੰ ਜਾਂ ਜੇ ਦੇਖੂੰਗਾ ਜੇ ਤੁਸੀਂ ਇਸ ਵੀਡੀਓ ਦੇ ਵਿੱਚ ਕਾਫੀ ਚੰਗਾ ਰਿਸਪੋਂਸ ਆਇਆ ਤਾਂ ਤੁਹਾਨੂੰ ਮੈਂ ਡੇਲੀ ਵਾਂਗੂ ਹੀ ਜਾਂ ਇੱਕ ਦੋ ਦਿਨ ਬਾਅਦ ਕਰਵਾ ਦਿਆ ਕਰੂੰਗਾ ਇੱਕ ਅੱਧਾ ਇਸੇ ਤਰੀਕੇ ਨਾਲ ਹੀ ਪੈਰਾਗ੍ਰਾਫ ਅਤੇ ਜਿਹੜਾ ਆਪਾਂ ਪ੍ਰੈਕਟਿਸ ਹੁੰਦੀ ਰਹੂਗੀ ਜੇ ਤੁਸੀਂ ਇਸ ਵੀਡੀਓ ਦੇ ਉੱਤੇ ਘੱਟੋ ਘੱਟ 50 ਲਾਈਕ ਵੀ ਕਰ ਦਿੰਦੇ ਹੋ ਤਾਂ ਫਿਰ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਪ੍ਰੋਵਾਈਡ ਕਰ ਦੂੰਗਾ ਕਿਉਂਕਿ ਤੁਹਾਡੇ ਲਾਈਕ ਨਾਲ ਹੀ ਹੌਸਲਾ ਵੱਧਦਾ ਤਾਂ ਤੁਸੀਂ ਇਹ ਚੀਜ਼ ਕਰਨੀ ਆ
जो थोड़ी इंग्लिश वीक हैगी तो ऑनलाइन आर्टिकल्स पढ़ो, ऑनलाइन रीडिंग करो। बाकी मैं पैसे दे जा करूँ टैलीग्राम ग्रुप दर, थोड़ा लिंक दे दूंगा डिस्क्रिप्शन के, उन्होंने ज्वाइन कर लियो, उत्थे मैं थोड़ा पैराग्राफ प्रोवाइड करा दिया करूँ जिन्होंने तुम अटैम्प्ट करके आपकी प्रैक्टिस जी ईजीली कर सकते हो। हुण इस तो बाद जी लास्ट गल मैं करना चाहूँगा वो करना चाहूँगा ग्रैमर बारे, क्योंकि ग्रैमर का पोर्शन जिहड़ा इहोजा हुंदा जिहड़ा आपां नूं जां तां आउंदा हुंदा जां नहीं आउंदा हुंदा, उहदे च कोई अद्ध चाले वाला काम नहीं हुंदा, जां तां ग्रैमर आपां नूं आउंदी है जां नहीं आउंदी। हुण ग्रैमर वाले क्वेश्चन नूं अटैम्प्ट करन दा तरीका जिवें मैं तुहानूं हुणे दस्सिया सी, क्वेश्चन कीता सी ना आपां, एलीमीनेशन मैथड लाउणा पहलां तुसीं जे ग्रैमर नहीं आउंदी तां। कोई कई बार यह हुंदा वी चार वर्ड दित्ते हुए हुंदे ने ऑप्शन दे विच्चों, एक अद्धे दा मतलब तां आपां नूं पता ही हुंदा जां दोआं दा मतलब पता हुंदा, बाकी गरारी दोआं ते रहि जांदी आ अखीर लैंदे। उत्थे फिर आपां की करना, देखना भी कि चीज़ सुटेबल बैठती पई है, फिर तुक्का मारना, एवें नहीं भी सोच के भी मैनूं आउंदा नहीं चलो सीधा ही टिक ला दो, पहला उन्हों भी विचार करना, तो जिहड़ा इनू विचार करने वास्ते टाइम जिहड़ा मिलू तुहानूं वह मिलेगा जिहड़े क्वेश्चन तुहानूं आउंदे ने वह अटैम्प्ट करन तों बाद। तां पहलां देखदे सारी उन्हूं छड्ड दो बाद वास्ते, तो जिहड़ा टाइम फिर पहलां वाले क्वेश्चन बचाउणगे वह तुसीं इहनां ते लाउणा, आराम नाल सोच सोच के करना। वैसे यह हुंदा वी जदों दो ऑप्शन आपां नूं पता होण वी इहनां दा मतलब की आ, लास्ट वालियां दो करन दे दौरान जे आपां थोड़ा जिहा भी दिमाग ला लईए तां आपणा आंसर जिहड़ा टिक मार्क सही हो ही जांदा। तां इह लास्ट उहनां वास्ते आ वी जिन्हां नूं लगदा वी आह क्वेश्चन तों तां मैनूं जां तां नंबर उड जाणगे मेरे जां आ जाणगे, उहनां लई इह चीज़ बैस्ट आ। तुसीं फिर इह चीज़ करनी आ, वैसे पहलां जिहड़ा तुसीं टारगेट करना वह इन्हां चीज़ां ते ही करना, पहलां ऑप्शन पढ़ के फिर पढ़ने आ, सारा पैरा इक्को वारी च रटण की कोशिश नहीं करनी गी, एक बार डीकोड करने की कोशिश नहीं करनी। जे थोड़ी इंग्लिश वीक हैगी है तां, जे थोड़ी इंग्लिश पहले ही स्ट्रोंग आ फिर तुसीं जिहड़ा मर्जी तरीका अपना सकते हो, फिर तो कोई गल ही नहीं हैनी। तां इही सीगा जी इस वीडियो दे विच किवें करना चाहिए आपां नूं इंग्लिश दा पैसेज सॉल्व पी एस टेट सी टेट दे विच। जे थोड़ी होर कोई आपदी सुझाव होवे जां कोई राय होवे तुसीं कमेंट सैक्शन में दस सकते हो। मिलदे आपां इक नवीं वीडियो दे नाल, टिल दैन स्टे सेफ एंड फाइनली थैंक्स फॉर वॉचिंग।